ਇਹ ਕਹਿ ਕੇ ਕਈਆਂ ਨੇ ਕਈ ਇੱਥੇ ਨਿਊਜ਼ ਵੀ ਦਿਖਾਈ ਪਈ ਉਹਦੇ 'ਚ ਥੱਪੜ ਮਾਰ ਦਿੱਤਾ ਤੇ ਮੇਰਾ ਮਨ ਉਹਦੇ ਕਹਿੰਦੇ ਵੀ ਹਵਾਰਾ ਥੱਪੜ ਖਾਣ ਵਾਲਾ ਨਹੀਂ ਹਵਾਰਾ ਦੇ ਥੱਪੜ ਮਾਰਨ ਵਾਲਾ ਬੱਬਰ ਸ਼ੇਰ ਆ ਭੇਡ ਭੇਡਾਂ ਬੱਕਰੀਆਂ ਨੇ ਬੱਬਰ ਸ਼ੇਰਾਂ ਨੂੰ ਕੀ ਮਾਰਨਾ ਬੱਬਰ ਸ਼ੇਰ ਭਾਵੇਂ ਪਿੰਜਰੇ ਦੇ ਵਿੱਚ ਹੋਣ ਨਾ ਭੇਡਾਂ ਬੱਕਰੀਆਂ ਫੇਰ ਵੀ ਉਹਨਾਂ ਕੋਲੋਂ ਡਰਦੀਆਂ ਹੀ ਹੁੰਦੀਆਂ ਇਹ ਤਾਂ ਸੋਚੀ ਸਮਝੀ ਸਾਜ਼ਿਸ਼ ਸੀ ਜਿਸ ਦੇ ਤਹਿਤ ਇੰਨੀ ਸਿਕਿਉਰਿਟੀ ਦੇ ਵਿੱਚ ਉਹਦੇ ਉੱਤੇ ਜਾਣ ਬੁੱਝ ਕੇ ਇਹ ਹਮਲਾ ਕਰਵਾ ਕੇ ਚਾਹੁੰਦੇ ਸੀ ਵੀ ਉਹਨੂੰ ਮੁੜ ਕੇ ਜੇਲ੍ਹ 'ਚੋਂ ਬਾਹਰ ਨਾ ਆਵੇ ਜੇਲ੍ਹ ਤੋਂ ਬਾਹਰ ਆਉਂਦਾ ਲੋਕ ਦੇਖਣ ਆਉਂਦੇ ਆ ਇੱਥੋਂ ਤੱਕ ਪੁਲਿਸ ਵਾਲੇ ਜਿਹੜੇ ਵੀਰ ਸਾਡੇ ਆਪਣੇ ਉਹ ਦੱਸਦੇ ਆ ਵੀ ਉਹ ਬੰਦ ਕਰਵਾਉਣ ਦੇ ਕਚਹਿਰੀਆਂ ਲੋਕਾਂ ਨੂੰ ਕਹਿੰਦੇ ਇੱਥੋਂ ਚਲੇ ਜਾਓ ਕਹਿੰਦੇ ਕਿਉਂ ਕਹਿੰਦੇ ਕਿਉਂਕਿ ਇੱਥੇ ਬੱਬਰ ਸ਼ੇਰ ਆਉਣ ਵਾਲਾ ਹਵਾਰਾ ਉਹ ਬੱਬਰ ਸ਼ੇਰ ਆ ਤੇ ਮਹਾਰਾਜ ਦੀ ਕਿਰਪਾ ਵਾਲਾ ਸਿੰਘ ਆ ਚੜ੍ਹਦੀ ਕਲਾ ਵਾਲਾ ਜਜ਼ਬੇ ਵਾਲਾ ਸਿੰਘ ਆ ਉਹਦੇ ਨਾਲ ਦੇ ਸਿੰਘ ਵੀ ਪਰਮਜੀਤ ਸਿੰਘ ਹੋਰੀ ਦੂਸਰੇ ਸਿੰਘ ਵੀ ਜਿੰਨੇ ਵੀ ਆ ਸਾਰੇ ਚੜ੍ਹਦੀ ਕਲਾ ਵਾਲੇ ਨੇ ਮਹਾਰਾਜ ਦੀਆਂ ਰਹਿਮਤਾਂ ਵਾਲੇ ਨੇ ਉਹਨਾਂ ਨੂੰ ਕੋਈ ਵੀ ਮਾਂ ਦਾ ਪੁੱਤ ਡਲਾ ਨਹੀਂ ਸਕਦਾ ਉਹ ਸ਼ੇਰ ਗੱਜਦੇ ਰਹੇ ਤੇ ਉਹਨਾਂ ਗੱਜਦੇ ਰਹਿਣਾ ਹੈ ਜਿਹੜੀਆਂ ਭੇਡਾਂ ਬੱਕਰੀਆਂ ਲਿਚਰ ਪਿਚਰ ਜੀ 50 ਪੈਦਾ ਹੋਈ ਆ ਸਰਕਾਰੀ ਸ਼ਹਿਰ ਦੇ ਉੱਤੇ ਗਲੀ ਦੇ ਵਿੱਚ ਆਪਣੇ ਦੇ ਵਿੱਚ ਕੁੱਤਾ ਵੀ ਬੱਬਰ ਸ਼ੇਰ ਬਣ ਜਾਂਦਾ ਪਤਾ ਤੇ ਉਦੋਂ ਲੱਗਦਾ ਦੂਜਿਆਂ ਦੇ ਸਾਹਮਣੇ ਵੀ ਹੱਥਾਂ ਨੂੰ ਕੜੀਆਂ ਲੱਗੀਆਂ ਉੱਤੇ ਵੀ ਉਹਨੇ ਫੜਕਾਏ ਉਹਦੀ ਕੋਈ ਦੁਨੀਆ ਉੱਤੇ ਰੀਸ ਨਹੀਂ ਕਰ ਸਕਦਾ ਅਸੀਂ ਉਹਦਾ ਇੱਕ ਗੀਤ ਵੀ ਲਿਖਿਆ ਸੀ ਵੀ ਚੰਡੀਗੜ੍ਹ ਜੇਲ੍ਹ ਦੇ ਕੋਲੋਂ ਡੱਕੇ ਨਾ ਗਏ ਹਵਾਰੇ ਬਣਿਆ ਇਤਿਹਾਸ ਸੁਨਹਿਰੀ ਸਿੰਘਾਂ ਜੋ ਕੀਤੇ ਕਾਰੇ ਬੱਬਰਾਂ ਦੀ ਸ਼ਾਨ ਨਿਰਾਲੀ ਕਹਿੰਦਾ ਸੱਚ ਮੋਰਾਂ ਵਾਲੀ ਪੁੱਟ ਸੁਰੰਗਾਂ ਗੌਰਮੈਂਟ ਨਾਲ ਮੱਥਾ ਲਾਉਂਦੇ ਨੇ ਓਏ ਫਿਕਰ ਕਰਿਓ ਨਾ ਸਾਨੂੰ ਬਦਲੇ ਲੈਣੇ ਆਉਂਦੇ ਨੇ।